ਸਤਿ ਸ਼੍ਰੀ ਅਕਾਲ ਜੀ। ਸੋ ਸਾਡਾ ਨਾਈਟ ਸਟੇ ਸੀਗਾ KC ਰੀਜੈਂਸੀ ਰਾਮਪੁਰ ਬੁਸ਼ਹਿਰ। ਯੂਜਲੀ ਮੈਂ ਇੱਥੇ ਹੀ ਸਟੇ ਕਰਦਾ ਜਿੰਨੀ ਵਾਰੀ ਵੀ ਸਪੀਤੀ ਜਾਂ ਕਿਨੌਰ ਜਾਂਦਾ, ਕਿਉਂਕਿ ਪਟਿਆਲੇ ਤੋਂ ਜੇ ਮੈਂ ਨਿਕਲਦਾ ਤਾਂ ਸ਼ਾਮ ਤੱਕ ਇੱਥੇ ਹੀ ਪਹੁੰਚ ਸਕਦੇ ਆਪਾਂ ਵਿਦ ਈਜ਼ੀ ਡਰਾਈਵ। ਅਤੇ ਇਹਦਾ ਖਾਣਾ ਵੀ ਅੱਛਾ ਹੈ, ਰੂਮ ਚਾਰਜਿਸ ਵੀ ਨੋਮੀਨਲ ਹੈ ਕਾफ़ੀ, ਰੂਮ ਵੀ ਅੱਛੇ ਹੈ ਐਂਡ ਈਜ਼ੀ ਟੂ ਐਕਸੈਸ ਲੋਕੇਸ਼ਨ ਹੈ ਇਹ। ਬਸ ਹੁਣ ਅਸੀਂ ਤਿਆਰ ਹੋ ਕੇ ਨਿਕਲਣ ਲੱਗੇ ਹਾਂ ਚਿਤਕੁਲ ਲਈ। ਅਤੇ ਕੱਲ੍ਹ ਸੀਗੇ ਗਣੇਸ਼ ਦਾ ਨਾਰਕੰਡਾ ਐਂਡ ਚਿਤਕੁਲ ਰਾਤ ਸਨੋਫਾਲ ਹੋਈ ਹੈ। ਸੋ ਲੈਟ ਸੀ ਹਾਊ ਇਟ ਗੋਜ਼, ਰੋਡਸ ਆਰ ਓਪਨ ਔਰ ਨੋਟ, ਪਤਾ ਨਹੀਂ ਹੈਗਾ ਐਸ ਸੱਚ। ਅਤੇ ਚਿਤਕੁਲ ਵਿੱਚ ਅੱਜ ਰਾਤ -12 ਹੋਣਾ। ਤੋ ਮੈਂ ਪ੍ਰੀਪੇਅਰ ਨਹੀਂ ਹੈਗਾ ਸੱਚ ਇਸ ਵਾਰੀ, ਨਾ ਕੱਪੜੇ ਲਿਆਂਦੇ ਉਸ ਹਿਸਾਬ ਦੇ, ਨਾ ਵਾਰਮਰ ਲਿਆਂਦੇ ਆ, ਬਟ ਸਲੀਪਿੰਗ ਬੈਗ ਹੈਗਾ ਡਬਲ ਟ੍ਰਿਪਲ ਲੇਅਰਿੰਗ ਕਰਕੇ ਫਿਰ ਆਪਾਂ ਵਧੀਆ ਸੌਂ ਸਕਦੇ ਹਾਂ। ਸੋ ਲੇਅਰਿੰਗ ਇਜ਼ ਦਾ ਸਟੱਫ ਜੋ ਰਿਕੁਆਇਰਡ ਹੁੰਦਾ ਹੈ ਕਿਸੇ ਵੀ ਠੰਡੇ ਵੈਦਰ ਦੇ ਵਿੱਚ। ਇਹ ਨਹੀਂ ਕਿ ਇੱਕ ਜੈਕਟ ਮੋਟੀ ਲੈ ਲਓ, 3 4 5 ਕੱਪੜੇ ਲੇਅਰ ਪਾਓ ਤਾਂ ਜਾ ਕੇ ਆਪਾਂ ਮਾਈਨਸ ਟੈਂਪਰੇਚਰ ਬਚ ਸਕਦੇ ਹਾਂ। ਸੋ ਹੋਪ ਫॉर द ਬੈਸਟ, ਦੇਖਦੇ ਹਾਂ ਕੀ ਬਣਦਾ। ਇਹ ਸਾਡੀ ਗੱਡੀ ਹੈ ਫੁੱਲ ਪੈਕ। ਆ ਮੈਂ ਬਾਕਸ ਬਣਾਇਆ, ਇਹਦੇ ਵਿੱਚ ਖਾਣ ਦਾ ਸਮਾਨ ਹੈ 2 ਡੱਬਿਆਂ 'ਚ ਐਂਡ ਸਾਈਡ 'ਤੇ ਬਾਕਸ ਨੇ, ਉਹਦੇ ਵਿੱਚ ਟਰਾਈਪੋਡਸ हैं, स्लीपिंग बैग, स्नो चेन्स, जैक, ਇੱਥੇ ਅੰਬਰੇਲਾ ਐਂਡ ਅਦਰ ਐਕਸੈਸਰੀਜ਼ ਜੋ ਵੀ ਆਪਾਂ ਚਾਹੀਦਾ, ਇਨਕਲੂਡਿੰਗ ਟੋਇਲਟ ਪੇਪਰ। ਸੋ ਇਹ ਗਾਰਬੇਜ ਬੈਗ ਦ ਮੋਸਟ ਇੰਪੋਰਟੈਂਟ ਵਨ। ਸੋ ਜਿੰਨਾ ਵੀ ਸਾਡਾ ਹੁੰਦਾ ਗੰਦਮੰਦ ਵਿੱਚ ਇਕੱਠਾ ਕਰਕੇ ਉਹ ਅੱਗੇ ਰੱਖਿਆ ਹੋਇਆ ਅਤੇ ਉਹ ਨਾਲ ਲਈਦਾ। ਸੋ ਦਿਸ ਇਜ਼ ਹਾਊ ਵੀ ਆਰ ਪੈਕਡ ਐਂਡ ਯੂ ਕੈਨ ਸੀ ਟੈਂਟ ਇਜ਼ ਐਟ ਦ ਟੋਪ। ਅਤੇ ਟੈਂਟ ਨੇ ਇੱਥੇ ਵੈਲਕਰੋ ਲਾ ਕੇ ਟਾਈਟ ਕਰ ਲਈਦਾ। ਦੈਨ ਆ ਰਿਹਾ ਆਪਣਾ ਸ਼ੋਵਲ। ਓਕੇ, ਇਹ ਸ਼ੋਵਲ ਦੇ ਨਾਲ ਫਿਰ ਜੇ ਸਟੱਕ ਕਰਕੇ ਤਾਂ ਰਿਕਵਰੀ ਕਰ ਲਈਦੀ ਆ। ਸੋ ਹੋਟਲ ਤੋਂ ਨਿਕਲ ਕੇ ਅਸੀਂ ਡਾਇਰੈਕਟਲੀ ਸਟੋਪ ਕੀਤਾ ਸੀਗਾ ਸਾਂਗਲਾ। ਇਨ ਬਿਟਵੀਨ ਜੋ ਵੀ 1-2 ਇੰਪੋਰਟੈਂਟ ਲੋਕੇਸ਼ਨਸ ਹੈ, ਇੱਕ ਥੋੜ੍ਹੀ ਜਿਹੀ ਟ੍ਰੈਜਡੀ ਵਾਲੀ ਲੋਕੇਸ਼ਨ ਹੈ ਕਿਨੌਰ ਦੀ, ਜਿੱਥੇ ਰੀਸੈਂਟ ਐਕਸੀਡੈਂਟ ਹੋਇਆ ਵਿਦ 30 to 40 ਪੀਪਲ ਡਾਈਡ। ਉਹ ਵੀ ਇਸ ਵੀਡੀਓ ਵਿੱਚ ਮੈਂ ਜਸਟ ਟੂ ਸ਼ੋ ਯੂ ਦ ਗਲਿੰਪਸ ਵੀ ਉੱਥੇ ਹੋਇਆ ਕੀ ਸੀਗਾ ਐਗਜ਼ੈਕਟਲੀ। ਬਾਕੀ ਇਨਫੋਰਮੇਸ਼ਨ ਅਕੋਰਡਿੰਗਲੀ ਮੈਂ ਦਿੰਦਾ ਰਹੂੰਗਾ ਉਹਦੇ ਵਿੱਚ। ਇਹ ਜਿਊਰੀ ਟਾਊਨ ਹੈ। ਮੈਂ 2009 'ਚ ਜਦੋਂ ਫਸਟ ਟਾਈਮ ਆਏ ਸੀ ਕਿਨੌਰ, ਉਸ ਤੋਂ ਅੱਗੇ ਕਾਜ਼ਾ ਵੀ ਗਏ ਸੀਗੇ, ਫਸਟ ਟਾਈਮ ਕਿਨੌਰ ਆਇਆ ਸੀਗਾ ਤਾਂ ਉਦੋਂ ਸਾਡੀ ਬੱਸ ਸਭ ਤੋਂ ਪਹਿਲਾਂ ਜਿਊਰੀ ਆ ਕੇ ਸਾਨੂੰ ਸਟੋਪ ਹੋਏ ਸੀ ਸਵੇਰੇ 6 ਵਜੇ। ਐਂਡ ਆਈ ਕਾਂਟ ਫੋਰਗੇਟ ਦਾ ਵਿਊ, ਕਿਉਂਕਿ ਮੇਰਾ ਫਸਟ ਕਹਿ ਸਕਦੇ ਹੋ ਐਕਸਪੀਰੀਅੰਸ ਸੀਗਾ ਐਡਵੈਂਚਰ ਟਰੈਵਲ ਦਾ। ਤੋ ਜਿਊਰੀ ਤੋਂ ਰਾਈਟ ਸਾਈਡ ਦੇ ਉੱਪਰ ਸੜਕ ਜਾਂਦੀ ਹੈ ਸਰਾਹਨ ਨੂੰ। ਸਰਾਹਨ 'ਚ ਇੱਕ ਤਾਂ ਵਿਊ ਪੁਆਇੰਟ ਬਹੁਤ ਅੱਛਾ HPTDC ਦਾ, ਜੋ ਉੱਥੇ ਸਟੇ ਕਰਦੇ ਹਾਂ। ਐਂਡ ਉੱਥੇ ਭੀਮਕਾਲੀ ਟੈਂਪਲ ਹੈ ਜੋ ਕਿ ਕਾਫੀ ਮੰਨਿਆ ਹੋਇਆ ਟੈਂਪਲ ਹੈ, ਕਮਸ ਅੰਡਰ ਰਾਜਾ ਵੀਰਭੱਦਰ ਸਿੰਘ ਐਂਡ ਫੈਮਲੀ। ਕਿਨੌਰ ਇਜ਼ ਆਲਵੇਜ਼ ਅ ਲੈਂਡਸਲਾਈਡ ਪ੍ਰੋਨ ਏਰੀਆ। ਤੋ ਜੇ ਕਿਨੌਰ ਆਉਂਦੇ ਹੋ ਤਾਂ ਥੋੜ੍ਹਾ ਜਿਹਾ ਟਰਾਈ ਕਰੋ ਕਿ ਦਿਨੇ ਦਿਨੇ ਟਰੈਵਲ ਕਰ ਲਓ, ਰਾਤ ਨੂੰ ਅਵੋਇਡ ਕਰੋ। ਲੈਂਡਸਲਾਈਡ ਇਹਦੀ routine hai, I mean part of Kinnaur's life. It can happen anywhere, anytime, without any warning. Even locals can't guess be landslide kado honi hai. So drive with caution. Whenever I drive to Kinnaur it's kind of hard, but hun ki kar sakde hain, je jana hai ta itthoi hi jana penda। That is the only highway. This is National Highway 5, NH5 ਜਿਹਨੂੰ ਆਪਾਂ ਕਹਿੰਦੇ ਹਾਂ। ਸੋ ਇਹ ਟਰਾਂਡਾ ਢਾਂਗ ਦੇ ਕੋਲ ਕਿਨੌਰ ਗੇਟ ਹੈ, ਜੋ ਕਿ ਯੂਟਿਊਬਰਸ ਲਈ ਇੰਨਾ ਕੁ ਇੰਪੋਰਟੈਂਟ ਹੈ ਜਿੰਨਾ ਸ਼ਾਹੀ ਪਨੀਰ ਦੀ ਸਬਜ਼ੀ 'ਚ ਪਨੀਰ। ਤੋ ਇਹ ਕਾਫੀ ਅੱਛਾ ਵਿਊ ਵੀ ਦਿੰਦਾ, ਫਸਟ ਟਾਈਮਰਸ ਲਈ ਕਾਫੀ ਐਕਸਾਈਟਿੰਗ ਕ੍ਰੋਸ ਹੈ ਇਹ। ਐਂਡ ਵਨ ਆਫ ਇਟਸ ਕਾਈਂਡ ਕੰਪੈਕਟ ਜਿਹਾ ਟਨਲ ਹੈ ਜਿਹਨੂੰ ਕੱਟ ਕਰਕੇ ਬਣਾਇਆ, ਅਤੇ ਪੂਰੇ ਹਿਮਾਚਲ 'ਚ ਆਈ ਥਿੰਕ ਇੱਦਾਂ ਟਨਲ ਸ਼ਾਇਦ ਹੀ ਹੋਰ ਕੋਈ ਹੋਵੇ। ਹੈ ਟਾਈਨੀ ਬਟ ਹੈ ਬਹੁਤ ਫੋਟੋਜੈਨਿਕ ਐਂਡ ਐਡਵੈਂਚਰਸ। ਪੁਲਿਸ ਚੈੱਕ ਪੋਸਟ ਹੈ, ਇਹਦੇ ਉੱਤੇ ਜਸਟ ਤੁਸੀਂ ਫਾਰਮੈਲਿਟੀ ਵਜੋਂ ਆਪਣੀ ਸਾਰੀ ਐਂਟਰੀਜ਼ ਪਾਉਣੀਆਂ। ਜਿੰਨੀਆਂ ਗੱਡੀਆਂ ਆਊਟ ਆਫ ਕਿਨੌਰ ਹੈ ਉਹ ਸਾਰਿਆਂ ਦੀ ਐਂਟਰੀ ਇੱਥੇ ਹੁੰਦੀ ਹੈ, ਜਸਟ ਫॉर ਦ ਸੇਫਟੀ ਕਿ ਕੱਲ੍ਹ ਨੂੰ ਕੋਈ ਕੈਜੂਅਲਟੀ ਜਾਂ ਲੈਂਡਸਲਾਈਡ ਜਾਂ ਕੁਛ ਵੀ ਹੁੰਦਾ ਤਾਂ ਗੱਡੀਆਂ ਦਾ ਨੰਬਰ ਸਾਰਾ ਰਜਿਸਟਰ ਹੁੰਦਾ। ਸੋ ਇਹ ਅਨਫੋਰਚੂਨੇਟ ਜ਼ੋਨ ਹੈ ਜਿੱਥੇ ਮੌਨਸੂਨ ਦੇ ਵਿੱਚ ਲੈਂਡਸਲਾਈਡ ਹੋਈ ਸੀਗੀ ਐਂਡ ਅਨਫੋਰਚੂਨੇਟਲੀ ਇੱਕ ਬੱਸ ਸੀਗੀ, ਇੱਕ ਟਿੱਪਰ ਸੀਗਾ ਐਂਡ 7-8 ਗੱਡੀਆਂ ਸੀ ਲਿਟਰਲੀ। ਐਂਡ ਕਾਫੀ ਵੱਡੀ ਟ੍ਰੈਜਡੀ ਹੋਈ ਸੀਗੀ ਹਿਮਾਚਲ ਦੀ। ਐਂਡ ਯੂ ਕੈਨ ਸੀ ਵੀ ਇਹਦੇ ਵਿੱਚ ਆਪਾਂ ਕੋਈ ਗੈਸ ਨਹੀਂ ਕਰ ਸਕਦਾ ਸੀਗਾ, ਸਾਰੇ ਲੋਕਲ ਹੀ ਸੀਗੇ ਆਲਮੋਸਟ ਬੰਦੇ।
ਐਂਡ ਇਟਸ ਹਾਰਡ। ਆਈ ਮੀਨ ਕਿਨੌਰ ਦੇ ਵਿੱਚ ਇੰਨੀ ਵੱਡੀ ਟ੍ਰੈਜਡੀ ਮੈਂ ਜਦ ਤੋਂ ਕਿਨੌਰ ਦੀ ਹਿਸਟਰੀ ਦੇਖ ਰਿਹਾ ਫਸਟ ਟਾਈਮ ਦੇਖੀ ਹੈ ਕਿ ਔਨ ਹਾਈਵੇ these much people have died and these much vehicles have been buried under the debris. So ठीक है, it's unfortunate but ਅਵੋਇਡ ਵੀ ਨਹੀਂ ਕਰ ਸਕਦੇ ਸੀ ਬਿਕੋਜ਼ ਕਿਸੇ ਨੂੰ ਪਤਾ ਨਹੀਂ ਸੀ ਵੀ ਇੱਥੇ ਲੈਂਡਸਲਾਈਡ ਐਡੀ ਵੱਡੀ ਹੋ ਜਾਣੀ ਹੈ। ਜਦ ਕਿ ਗੱਡੀਆਂ ਸੇਫ ਜ਼ੋਨ ਦੇ ਵਿੱਚ ਰੁਕੀਆਂ ਸੀਗੀਆਂ, ਲੈਂਡਸਲਾਈਡ ਅੱਗੇ ਹੋ ਰਹੀ ਸੀਗੀ 100 ਮੀਟਰ। ਲੈਂਡਸਲਾਈਡ ਇੱਥੇ ਨਹੀਂ ਹੋ ਰਹੀ ਸੀ ਜਿੱਥੇ ਗੱਡੀਆਂ ਰੁਕੀਆਂ ਸੀਗੀਆਂ। ਸੋ ਆਈ ਫੋਲੋਡ ਦਿਸ ਨਿਊਜ਼ ਕੁਆਇਟ ਕੀਨਲੀ, ਸੋ ਆਈ ਨੋ ਦ ਫੈਕਟਸ ਐਂਡ ਆਈ ਨੋ ਦ ਹਿਸਟਰੀ ਵੀ ਇੱਥੇ ਹੋਇਆ ਕੀ ਹੈ। ਸੋ ਆਈ ਡੂ ਐਕਸਪੈਕਟ ਕਿ ਇੱਦਾਂ ਦੇ ਇੰਸੀਡੈਂਟ ਨਾ ਹੋਣ ਕਿਨੌਰ 'ਚ ਐਂਡ ਇਟ ਸ਼ੁੱਡ ਸਟੇ ਸੇਫ ਫॉर ਦ tourist and local equally, but yes, landslides are part of Kinnaur's life, so unavoidable hai, but loss of life nahi hove ta mere ta hi ardas ਰਹੂਗੀ ਵੀ ਸਾਰੇ ਸੇਫ ਹੀ ਰਹਿਣ ਇਸ ਰੋਡ ਦੇ ਉੱਤੇ। ਕਿਨੌਰ ਐਂਟਰੀ ਤੋਂ ਬਾਅਦ ਆ ਜਿਹੜੇ ਓਵਰਹੈਂਗ ਮਾਊਂਟੇਨਸ ਹੈ ਬਹੁਤ ਅੱਛੇ ਲੱਗਦੇ ਹੈ ਕਿਉਂਕਿ ਰੌਕ ਕੱਟ ਕਰਕੇ ਉਹਦੇ ਵਿੱਚ ਰੋਡ ਨੂੰ ਕਾਵ ਕੀਤਾ ਗਿਆ ਰੈਦਰ ਦੈਨ ਕਿ ਉਹਨਾਂ ਨੂੰ ਬਲਾਸਟ ਕੀਤਾ ਜਾਵੇ। ਇਹ ਇੱਕ ਛੋਟਾ ਜਿਹਾ ਸੈਕਸ਼ਨ ਹੈ ਕਾ ਇਹ ਕੁਆਇਟ ਐਡਵੈਂਚਰਸ ਹੈ ਦੇਖਣ ਨੂੰ ਵੀ ਐਂਡ ਇਹਦਾ ਇੱਕ ਆਪਣਾ ਹੀ ਐਕਸਪੀਰੀਅੰਸ ਹੈ ਜਿਹਨੂੰ ਦੇਖ ਕੇ ਬੰਦਾ ਮਤਲਬ ਅਸਟੋਨਿਸ਼ ਹੁੰਦਾ ਕਿਉਂਕਿ ਹੋਰ ਬਹੁਤ ਘੱਟ ਲੋਕੇਸ਼ਨ 'ਤੇ ਮਿਲਦਾ। ਇੱਦਾਂ ਦਾ ਇੱਕ ਸੈਕਸ਼ਨ ਮੈਂ ਦੇਖਿਆ ਹੋਇਆ ਕਿਲਾਰ ਕਿਸ਼ਤਵਾੜ ਰੋਡ ਦੇ ਉੱਤੇ ਵੀ। ਉਸ ਤੋਂ ਇਲਾਵਾ ਆਈ ਡੋਂਟ ਥਿੰਕ ਮੈਂ ਲੰਬਾ ਓਵਰਹੈਂਗ ਦੇਖਿਆ ਕਿਤੇ। ਇਹ ਨਿਗੁਲਸਾਰੀ ਦਾ ਬ੍ਰਿਜ। ਨਿਗੁਲਸਾਰੀ ਦਾ ਬ੍ਰਿਜ ਐਗਜ਼ੈਕਟਲੀ ਲੈਂਡਸਲਾਈਡ ਜ਼ੋਨ ਤੋਂ 1-2 ਕਿਲੋਮੀਟਰ ਬਾਅਦ ਹੀ ਆਉਂਦਾ। ਸੋ ਇਹਨਾਂ ਸੜਕਾਂ ਦੇ 20-30 ਸਾਲ ਪਹਿਲਾਂ ਤਾਂ ਬਈ ਸੜਕਾਂ ਵੀ ਨਹੀਂ ਹੁੰਦੀਆਂ ਸੀਗੀਆਂ। ਈਵਨ ਜੇ ਕੋਈ DSP SSP ਕੋਈ ਵੀ ਆ ਰਿਹਾ ਬੰਦਾ ਤਾਂ ਲਿਟਰਲੀ ਉਹ ਟਰੈਕ ਕਰ ਕਰਕੇ ਜਾਂਦੇ ਸੀਗੇ ਸਾਰੀ ਲੋਕੇਸ਼ਨਸ 'ਤੇ। ਐਂਡ ਇਹ ਹੁਣ ਹਾਈਵੇ ਇੰਨੇ ਕੁ ਸੋਹਣੇ ਬਣ ਚੁੱਕੇ ਆ ਬਟ ਲਾਈਕ 10-15 ਸਾਲ ਪਹਿਲਾਂ ਜੇ ਆਪਾਂ ਦੇਖੀਏ ਤਾਂ ਇਹ ਹਾਈਵੇ 'ਤੇ ਗੱਡੀ ਚਲਾਉਣ 'ਤੇ ਡਰ ਲੱਗਦਾ ਹੁੰਦਾ ਸੀਗਾ ਕਿਉਂਕਿ ਪੱਥਰ ਹੀ ਪੱਥਰ ਹੁੰਦੇ ਸੀਗੇ, ਕੁਛ ਵੀ ਕਲੀਨ ਨਹੀਂ ਸੀਗਾ ਐਂਡ ਵੱਡੇ ਵੱਡੇ ਬੰਦੇ ਡਰ ਜਾਂਦੇ ਸੀ ਇੱਥੇ ਆਏ ਕਿਨੌਰ 'ਚ ਵੀ ਆਪਾਂ ਗਲਤ ਜਗ੍ਹਾ ਤਾਂ ਨਹੀਂ ਆ ਗਏ। ਐਂਡ ਓਬਵੀਅਸਲੀ ਇਟਸ ਰਿਸਕੀ ਟੂ ਡਰਾਈਵ ਦੇਅਰ ਸਪੈਸ਼ਲੀ ਇਨ ਮੌਨਸੂਨ ਟਾਈਮ। ਇਹ ਰਿਹਾ ਆਪਣਾ ਲਾਸਟ ਪੰਪ ਚਿਤਕੁਲ ਜਾਣ ਤੋਂ ਪਹਿਲਾਂ। ਇਸ ਤੋਂ ਬਾਅਦ ਇੱਕ ਪਵਾਰੀ ਪੰਪ ਆਉਂਦਾ ਬਟ ਦੈਟ ਇਜ਼ ਅਹੈਡ ਆਫ ਕਰਚਮ ਡੈਮ। ਟਾਪਰੀ ਦਾ ਪੰਪ ਹੈ ਇਹ ਆਖਰੀ ਪੰਪ ਚਿਤਕੁਲ ਜਾਣ ਤੋਂ ਪਹਿਲਾਂ। ਆਖਰੀ ਪੰਪ ਟਾਪਰੀ ਪੰਪ। ਹਾਂ ਆਖਰੀ ਟਾਪਰੀ। ਕੀ ਬਾਤ ਹੈ। ਇਹ ਸ਼ਾਇਰ ਲੱਗ ਰਿਹਾ ਸ਼ਕਲ ਤੋਂ ਵੀ ਗੱਲਾਂ ਤੋਂ ਵੀ। ਕਰਨ ਹਾਊਸ ਦਾ ਐਕਸਪੀਰੀਅੰਸ। ਸਾਹਮਣੇ ਜਿਹੜੀ ਪੀਕਸ ਦਿਖ ਰਿਹਾ ਪਤਾ ਕਿਹੜੀ ਹੈ ਉਹ ਜਿਹੜੀ ਦਿਖ ਰਹੀ ਸੀ ਜੋਰ ਕੰਡੇਨ ਜਿਹੜੀ ਕੱਲ ਉਧਰੋਂ ਦੇਖ ਰਹੇ ਸੀ ਉਹ ਇੱਧਰ ਆ ਗਏ ਹੁਣ ਆਪਾਂ। ਠੀਕ ਹੈ ਇੱਧਰ ਹੀ ਫਿਰ ਆਪਣੀ ਕਿੰਨਰ ਕਲਾਸ਼ ਦੇਖੂਗੀ ਹੁਣੇ ਦੋਨੋਂ ਇਕੱਠੀਆਂ ਹੀ ਆ। ਓਕੇ ਯੈਸ। ਸੋ ਗੱਡੀਆਂ ਫੁੱਲ ਕਰਾ ਕੇ ਫਿਰ ਅਸੀਂ ਲੰਘ ਜਾਣਾ ਚਿਤਕੁਲ ਇੱਥੋਂ। ਸਿਰਫ ਇਹ ਸੋਚ ਰਹੇ ਕਿ ਬਰਫ਼ ਵਾਲੇ ਪਹਾੜ ਦੇਖ ਕੇ। ਹਾਂ ਬਸ ਆਪਣੇ ਪੀਕ ਦਾ ਨਾਮ ਦੱਸਤਾ ਨਾਲ ਹੀ। ਸੋ ਇਹ ਹੈਗੀਆਂ ਹੁਣ ਕਿਨੌਰ ਦੀ ਸੜਕਾਂ। ਲਾਈਕ 2009 'ਚ ਮੈਂ ਆਇਆ ਸੀ ਫਸਟ ਟਾਈਮ। ਸਾਰੀ ਰੋਡ ਅੰਡਰ ਕੰਸਟਰਕਸ਼ਨ ਸੀਗੀ ਅਤੇ ਹੁਣ ਤਾਂ ਲਿਟਰਲੀ ਅਸੀਂ ਇੱਥੇ 80-90-100 ਤੱਕ ਵੀ ਡਰਾਈਵ ਕਰ ਸਕਦੇ ਹਾਂ ਡਿਪੈਂਡਸ ਮਤਲਬ ਸੇਫ ਡਰਾਈਵਿੰਗ ਕਰੋ ਬਟ 70-80 ਐਵਰੇਜ ਸਪੀਡ 'ਤੇ ਆਪਣੀ ਡਰਾਈਵ ਰਹਿੰਦੀ ਇੱਥੇ ਐਂਡ ਦਿਸ ਇਜ਼ ਕਾਈਂਡ ਆਫ ਅਮੇਜ਼ਿੰਗ ਕਿਉਂਕਿ 2009 ਜਦੋਂ ਮੈਂ ਆਇਆ ਸੀ ਉਦੋਂ 30 ਤੋਂ ਉੱਪਰ ਨਹੀਂ ਚੱਲਦੀ ਸੀ ਇੱਥੇ ਗੱਡੀ ਨਾ। ਹੁਣ ਤੁਸੀਂ ਦੇਖ ਸਕਦੇ ਹੋ ਇਹ ਤਾਂ ਟੂ ਮੱਚ ਹੈ, ਜ਼ਿਆਦਾ ਬਿਊਟੀ ਹੈ ਕੁਛ। ਓਕੇ ਆ ਇੱਕ ਪੁਰਾਣਾ ਬ੍ਰਿਜ ਆ ਗਿਆ ਇਹ ਆਈ ਥਿੰਕ ਉਦੋਂ ਦਾ ਹੀ ਹੈ 2009 ਤੋਂ ਪਹਿਲਾਂ ਦਾ ਹੀ ਹੈ ਬ੍ਰਿਜ। ਓਕੇ ਤੋ ਲੈਫਟ ਸਾਈਡ 'ਤੇ ਇੱਥੇ ਆਪਣੇ ਇਹ ਐਕਟਿਵ ਲੈਂਡਸਲਾਈਡ ਜ਼ੋਨ ਹੈ। ਜਦ ਦਾ ਦੇਖ ਰਹੇ 12 ਸਾਲ ਤੋਂ ਇੱਦਾਂ ਹੀ ਹੈ। ਇੱਧਰਲੀ ਸਾਈਡ ਵੀ ਰੋਡ ਹੁੰਦੀ ਸੀ 2009 'ਚ ਬਟ ਹੁਣ ਉਹ ਦੇਖ ਸਕਦੇ ਹੋ ਬਟ ਹੁਣ ਇਹ ਬੰਦ ਕਰ ਦਿੱਤੀ ਗਈ ਇਸ ਲੈਂਡਸਲਾਈਡ ਐਕਟਿਵ ਲੈਂਡਸਲਾਈਡ ਕਰਕੇ ਤਾਂ ਦੂਜੇ ਪਾਸੇ ਫਿਰ ਰੋਡ ਬਣਾਤੀ। ਸੋ ਵਧੀਆ ਹੁਣ ਤਾਂ ਕਿਨੌਰ ਦੀ ਰੋਡਸ ਦੇ ਆਰ ਬੈਸਟ ਵਰਜਨ ਹੈ ਜੋ ਵੀ ਹੋ ਸਕਦਾ ਇਹਦਾ। ਇੱਕ ਹੋਰ ਪੁਲ ਆ ਗਿਆ ਇਹ ਪੁਲ ਇਹਦੇ ਕਰਕੇ ਬਣਾਇਆ ਗਿਆ
ਲੈਂਡਸਲਾਈਡ ਕਰਕੇ 2 ਪੁਲ ਬਣਾਉਣੇ ਪਏ ਇਹਨਾਂ ਨੂੰ। ਕਰਚਮ ਡੈਮ ਤੋਂ ਆਪਾਂ ਰਾਈਟ ਮੁੜ ਜਾਣਾ ਅਤੇ ਉਸ ਤੋਂ ਬਾਅਦ ਡੈਮ ਕ੍ਰੋਸ ਕਰਨ ਤੋਂ ਬਾਅਦ ਜਿਹੜਾ ਸਾਂਗਲਾ ਚਿਤਕੁਲ ਦਾ ਸਟ੍ਰੈਚ ਸ਼ੁਰੂ ਹੋ ਜਾਂਦਾ ਐਂਡ ਵਨ ਆਫ ਦੀ ਮੋਸਟ ਬਿਊਟੀਫੁਲ ਰੋਡ ਟੂ ਡਰਾਈਵ ਇਨ ਹਿਮਾਚਲ। ਫਿਲਹਾਲ ਇਹ ਡੈਮ ਦੇ ਰਿਜ਼ਰਵ ਵਿੱਚ ਜਿਹੜਾ ਪਾਣੀ ਇਕੱਠਾ ਹੋ ਰਿਹਾ ਗਲੇਸ਼ੀਅਰ ਮੈਲਟ ਦਾ, ਬਿਕੋਜ਼ ਡਿਊਰਿੰਗ ਰੇਨੀ ਸੀਜ਼ਨ ਇਹ ਸਾਰਾ ਮੜੀ ਦਿਖਦਾ, ਇਹਨਾਂ ਬਲੂ ਜਾਂ ਟਾਰਕੋਇਜ਼ ਕਲਰ ਦਾ ਨਹੀਂ ਦਿਖਦਾ। ਸੋ ਰੋਡਸ ਕਾਫੀ ਐਡਵੈਂਚਰਸ ਹੈ ਇੱਥੇ, ਅਤੇ ਇੱਥੇ ਚਲਾਉਣ ਨੂੰ ਥੋੜ੍ਹੀ ਜਿਹੀ ਸਕਿੱਲ ਵੀ ਜ਼ਰੂਰੀ ਹੈ। ਵਿਦਾਊਟ ਸਕਿੱਲ ਜੇ ਕੋਈ ਬੰਦਾ ਹੁੰਦਾ ਤਾਂ ਥੋੜ੍ਹਾ ਰਿਸਕੀ ਹੋ ਜਾਂਦਾ, ਬਿਕੋਜ਼ ਰੋਡ ਨੈਰੋ ਹੈ ਅਤੇ ਟਰੈਫਿਕ ਨੂੰ ਥੋੜ੍ਹਾ ਨੈਗੋਸ਼ੀਏਟ ਕਰਨਾ ਟਫ ਹੋ ਜਾਂਦਾ ਕਈ ਵਾਰੀ। जी कैसे हो? बढ़िया है सर, आप लोग सबकी यात्रा अच्छी हो, एवरीबॉडी ऑल टाइम बेस्ट, ऑल ग्रुप और सर बढ़िया काम हो, एवरीबॉडी ऑल टाइम बेस्ट। सिग्नल रखे हैं ये बाहर, सिग्नल 360 ਡਿਗਰੀ ਜਿਹੜਾ ਕੈਮਰਾ ਹੁਣ ਉਹਦੇ ਪੁੱਠੇ ਸਿੱਧੇ ਐਂਗਲ ਲੈਣੇ ਵੀ ਜ਼ਰੂਰੀ ਹੈ ਇੱਥੇ। ਸੋ ਇਹ ਵੀ ਥੋੜ੍ਹਾ ਜਿਹਾ 360 ਡਿਗਰੀ ਵਿਊ ਆਪਾਂ ਨੂੰ ਔਨ ਹਾਈਵੇ ਅੱਛਾ ਦਿਖ ਰਿਹਾ ਸੀਗਾ। ਸੋ ਯਾ ਆਈ ਟਵਿਸਟਡ ਦਾ ਵਿਊ ਐਕਚੁਅਲੀ। ये थोड़ा जिहा लैंडस्लाइड प्रोन एरिया एक्टिव जोन है, तो इत्थे शूटिंग स्टोन्स वगैरह का काफ़ी डर होंदा। जस्ट ये बासपा रिजर्वर दे नाल ही एरिया है एंड आई थिंक मॉनसून दे विच तां काफ़ी ट्रिकी होना इन्हूं क्रॉस करना, क्योंकि मैं कदे मॉनसून च क्रॉस नहीं किया इन्हूं। सो बासपा रिजर्वर नूं क्रॉस करन तो बाद आपां नूं किन्नौर दी बीच दिखण लाए ने, जो कि इस लैंडस्केप नूं होर भी ब्यूटी इनहेंस कर दियाँ एंड विद स्नो इफेक्ट दे मेक थिंग्स मोर ब्यूटीफुल। ये पूरी वैली का लैंडस्केप तुम देख सकते हो, क्वाइट ब्यूटीफुल है, गॉर्जियस है, जो भी अच्छे अच्छे वर्ड यूज़ कर सकते हैं आप। एंड स्नोफॉल तो बहुत ओबवियसली बहुत सोहना लगता। ये है कमरू नाग, जो कि हिस्टोरिकली बहुत इंपॉर्टेंट है इस एरिए लिए। इत्थे मैं अजे तक गया नहीं, सो इसकी हिस्टरी मैं नैक्सट किसी होर व्लॉग दे विच बनाऊँगा, क्योंकि बैकड्रॉप च इहदे पीक्स हैं तो हाईवे तो बहुत सोहना लगता देखने में। ये है सांगला दा एंट्रेंस ब्रिज। इस तो बाद लैफ्ट साइड ते गेस्ट हाउस होंदा, उत्थे मैं स्टे किया एक बार विंटर च। एंड इस तो नाल ही सांगला दी मार्केट है, तो मार्केट दे विच तुहानूं खाण पीण दी ऑप्शन मिल जाणियां।
We went to Tibetan restaurant. ਉੱਥੇ we had coffee, noodles and veg momos and that's it. ਬਾਕੀ ਫਿਰ ਅਸੀਂ ਕਿਹਾ ਚਿਤਕੁਲ ਜਾ ਕੇ ਕਰਾਂਗੇ ਜੋ ਖਾਣਾ। ਆ ਸ਼ਹਿਰੋਂ ਹਾਏ ਟੂਰਿਸਟ ਕੁੱਤਿਆਂ ਨਾਲ ਖੇਡਦੇ ਹੋਏ ਬਿਸਕੁਟ ਬੁਸਕੁਟ ਪਾਉਂਦੇ ਹੋਏ, ਪਤਾ ਨਹੀਂ ਟੂਰਿਸਟ ਕਾਹ ਤੋਂ ਬਿਸਕੁਟ ਪਾਉਣ ਲਾਏ ਨੇ ਕੁੱਤਿਆਂ ਨੂੰ, ਬਟ ਠੀਕ ਹੈ ਦੈਟਸ ਓਕੇ, ਇੰਜੋਏ ਕਰੋ, ਡੌਗਸ ਸ਼ੁੱਡ ਹੈਵ ਆਲ ਦਾ ਫਨ। ਸੋ ਜਿਵੇਂ ਕਿ ਪਹਿਲਾਂ ਦੱਸਿਆ ਸੀ ਮੈਂ 28-300 ਲੈਂਸ ਯੂਜ਼ ਕਰਦਾ ਹਾਂ ਫੁੱਲ ਫਰੇਮ ਕੈਮਰਾ 'ਤੇ। ਤੋ ਇਹ ਦੇਖ ਸਕਦੇ 28mm 'ਤੇ ਕੀ ਕਲੈਰਿਟੀ ਹੈ ਐਂਡ 300 'ਤੇ ਕੀ ਕਲੈਰਿਟੀ ਹੈ। ਇਟਸ ਕੁਆਇਟ ਯੂਜ਼ਫੁਲ ਰੇਂਜ ਐਕਚੁਅਲੀ। ਤੋ ਮੇਰੇ ਵੱਲ ਤਾਂ ਹਾਈਲੀ ਰਿਕਮੈਂਡਡ ਲੈਂਸ ਹੈ, ਜੋ ਕੋਈ ਬੰਦਾ ਟਰੈਵਲ ਫਰੀਕ ਹੈ ਤਾਂ ਉਹਨੂੰ ਇਹ ਲੈਂਸ ਤਾਂ ਰੱਖਣਾ ਹੀ ਚਾਹੀਦਾ ਵਿਦ ਫੁੱਲ ਫਰੇਮ ਕੈਮਰਾ। ਸੋ ਇਟਸ ਟਾਈਮ ਟੂ ਡਰਾਈਵ ਅਹੈਡ। ਬਾਕੀ ਜੋ ਵੀ ਰਸਤੇ 'ਚ ਵਿਊਜ਼ ਆਉਣਗੇ ਸਾਂਗਲਾ ਟੂ ਚਿਤਕੁਲ ਅਤੇ ਰਕਸ਼ਮ ਦਾ ਵਿਊ ਪੁਆਇੰਟ, ਉਹ ਸਾਰਾ ਕੁਛ ਮੈਂ ਨੈਕਸਟ ਵਲੌਗ ਦੇ ਵਿੱਚ ਐਡ ਕਰੂੰਗਾ। ਥੈਂਕ ਯੂ ਬਾਈ ਜੀ, ਸਤਿ ਸ਼੍ਰੀ ਅਕਾਲ।